ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜੇ ਤੇ ਇੱਕ ਰੈਸਪੀ ਜੇ ਬ੍ਰੈਡ ਦੇ ਸਨੈਕਸ ਬਣਾ ਕੇ ਤਿਆਰ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਹੈ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਆਪਾਂ ਆਪਣੇ ਸਨੈਕਸ ਆ ਜਿਹੜੇ ਉਹ ਬਣਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਸਾਰਿਆਂ ਤੋਂ ਆਪਾਂ ਲੈ ਲੈਣੇ ਜੀ ਉਬਲੇ ਹੋਏ ਆਲੂ। ਤੇ ਆਲੂਆਂ ਨੂੰ ਆਪਾਂ ਪਹਿਲੇ ਬਾਲ ਕੇ ਰੱਖ ਲਿਆ ਸੀਗਾ। ਬਿਲਕੁਲ ਹੀ ਸੌਫਟ ਕੀਤੇ ਹੋਏ ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਹੱਥ ਨਾਲ ਹੀ। ਜੇ ਤੁਸੀਂ ਕੱਦੂਕਸ ਕਰਨੇ ਆ ਤਾਂ ਕੱਦੂਕਸ ਕਰ ਲਿਓ। ਆਪਣੇ ਬਹੁਤ ਜ਼ਿਆਦਾ ਬਾਲੇ ਹੋਏ ਆਲੂ ਸੀਗੇ ਇਹ, ਤੇ ਮਿੰਟ 'ਚ ਦੇ ਮੈਸ਼ ਹੋ ਗਏ ਸੀਗੇ। ਆਪਾਂ ਨੂੰ ਕਿਸੇ ਕੱਦੂਕਸ ਦੀ ਲੋੜ ਨਹੀਂ ਪਈ ਸੀ ਕਿਉਂਕਿ ਸੌਫਟ ਹੀ ਇੰਨੇ ਹੋ ਗਏ ਸੀਗੇ ਇਹ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਵੱਡਾ ਗੰਢਾ ਕੱਟ ਕੇ ਪਾਇਆ ਏ ਤੇ ਥੋੜੀਆਂ ਜਿਹੀਆਂ ਆਪਾਂ ਪਾਈਆਂ ਮਿਰਚਾਂ ਆਪਾਂ 3 ਪਾਈਆਂ ਸੀ ਮਿਰਚਾਂ ਆਪਾਂ। ਤੇ ਹੁਣ ਆਪਾਂ ਨੋਰਮਲ ਜਿਹੜਾ ਆਪਾਂ ਮਸਾਲੇ ਪਾਉਣੇ ਹੁੰਦੇ ਆ ਸਬਜ਼ੀ ਦੇ ਵਿੱਚ, ਜੀਰਾ ਪਾਇਆ ਆਪਾਂ, ਲੂਣ ਮਿਰਚ ਮਸਾਲਾ ਤੇ ਥੋੜਾ ਜਿਹਾ ਹਲਦੀ ਪਾਊਡਰ ਪਾਇਆ ਸੀਗਾ ਤੇ ਧਨੀਆ ਪਾਊਡਰ ਪਾਇਆ ਸੀਗਾ। ਇਹ ਸਾਰੇ ਨੋਰਮਲ ਮਸਾਲੇ ਪਾਏ ਆਪਾਂ। ਤੇ ਨਮਕ ਤੁਸੀਂ ਆਪਦੇ ਹਿਸਾਬ ਦਾ ਹੀ ਪਾ ਲਓ ਜਿੰਨਾ ਤੁਸੀਂ ਪਸੰਦ ਕਰਦੇ ਆ। ਤੇ ਨੋਰਮਲ ਮਸਾਲੇ ਆਪੇ ਪਾਏ ਆ ਜੀ ਜਿਹੜਾ ਆਪਾਂ ਰੋਜ਼ ਯੂਜ਼ ਕਰਦੇ ਹੁੰਦੇ ਆਪਣੀ ਸਬਜ਼ੀ ਦੇ ਵਿੱਚ। ਤੇ ਥੋੜੀ ਜਿਹੀ ਅਜਵਾਇਣ ਤੁਸੀਂ ਜ਼ਰੂਰ ਪਾ ਲਿਓ ਕਿਉਂਕਿ ਹਾਜ਼ਮਾ ਜਿਹੜਾ ਚੰਗਾ ਰਹਿੰਦਾ ਅਜਵਾਇਣ ਨਾਲ। ਤੇ ਫਰਾਈ ਕੀਤੀ ਹੋਈ ਚੀਜ਼ ਦੇ ਵਿੱਚ ਤਾਂ ਜ਼ਰੂਰ ਅਜਵਾਇਣ ਪਾਉਣੀ ਚਾਹੀਦੀ ਹੈ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਨਾ ਇਹਨੂੰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਬ੍ਰੈਡ ਪਾਵਾਂਗੇ ਜੀ। ਬ੍ਰੈਡ ਜਿਹੜੇ ਆਪਣੇ ਉਹ ਮਿਕਸੀ ਦੇ ਵਿੱਚ ਇਹਨਾਂ ਦਾ ਚੂਰਾ ਬਣਾ ਕੇ ਰੱਖ ਲਿਆ ਸੀਗਾ ਆਪਾਂ। ਤੇ ਹੁਣ ਆਪਾਂ ਬ੍ਰੈਡ ਜਾਂ ਜਿਹੜਾ ਬੂਰਾ ਇਹਦੇ ਵਿੱਚ ਮਿਕਸ ਕਰ ਦਿਆਂਗੇ ਆਪਣੇ ਆਲੂਆਂ ਦੇ ਵਿੱਚ। ਬਸ ਤੁਸੀਂ ਹਿਸਾਬ ਜੇ ਨਾਲ ਪਾ ਲਓ ਬ੍ਰੈਡ ਕਿੰਨੇ ਕੁ ਪੈਂਦੇ ਆ ਤੇ ਤਾਂ ਕਿ ਆਪਣਾ ਆਟੇ ਜਿਹੇ ਵਾਂਗੂ ਬਣ ਜਾਏ। ਬਸ ਇਹ ਬਾਹਲਾ ਢਿੱਲਾ ਜਿਹਾ ਨਾ ਰੱਖਿਓ। ਤੇ ਹੁਣ ਆਪਾਂ ਇਹਦੇ ਬੋਲ ਬਣਾਵਾਂਗੇ ਨਿੱਕੇ ਨਿੱਕੇ। ਤੇ ਤੁਸੀਂ ਆਪਣੇ ਸਨੈਕਸ ਨੂੰ ਕੋਈ ਵੀ ਸ਼ੇਪ ਦੇਣੀ ਚਾਹੁੰਦੇ ਆ ਤਾਂ ਉਹ ਦੇ ਸਕਦੇ ਆ। ਤੇ ਪਰ ਆਪਾਂ ਐਵੇਂ ਜੇ ਕਰਕੇ ਗੋਲ ਜਿਹੇ ਬਣਾ ਲਏ ਸੀਗੇ। ਤੇ ਤੁਸੀਂ ਇਹਨਾਂ ਨੂੰ ਲੰਮੀ ਸ਼ੇਪ ਵੀ ਦੇ ਸਕਦੇ ਆ, ਚੌਰਸ ਵੀ, ਕਿਵੇਂ ਮਰਜ਼ੀ ਦੇ ਲਓ। ਤੇ ਆਪਾਂ ਤਿਆਰ ਕਰ ਲਿਆ ਬਣਾ ਕੇ ਆਪਣੇ ਜਿਹੜੇ ਸਨੈਕਸ ਸੀਗੇ। ਤੇ ਹੁਣ ਆਪਾਂ ਕੌਲੇ ਦੇ ਵਿੱਚ ਉਹੀ ਜਿਹੜੇ ਬ੍ਰੈਡਾਂ ਦਾ ਚੂਰਾ ਬਚਿਆ ਸੀਗਾ ਉਹ ਆਪਾਂ ਡੋਂਗੇ ਦੇ ਵਿੱਚ ਪਾ ਲਿਆ। ਤੇ ਹੁਣ ਇੱਕ ਇੱਕ ਸਨੈਕ ਕਰਕੇ ਨਾ ਤੇ ਆਪਾਂ ਇਹਦੇ ਵਿੱਚ ਡੁਬੋਈ ਚੱਲਾਂਗੇ। ਕੋਈ ਆਪਾਂ ਨੂੰ ਮੈਦਾ ਮੁੱਦੇ ਦਾ ਘੋਲ ਬਣਾਉਣ ਦੀ ਲੋੜ ਨਹੀਂ, ਬਸ ਐਵੇਂ ਤੁਸੀਂ ਇਹਦੇ ਵਿੱਚ ਪਾ ਲੈਣਾ। ਤੇ ਉਧਰ ਆਪਣਾ ਤੇਲ ਗਰਮ ਕੀਤਾ ਵਾ ਤੇ ਉਹਦੇ ਵਿੱਚ ਆਪਾਂ ਹੌਲੀ ਹੌਲੀ ਨਾ ਥੋੜੇ ਥੋੜੇ ਕਰਕੇ ਪਾਈ ਚੱਲਾਂਗੇ। ਤੇ ਸਾਰੇ ਆਪਾਂ ਸਨੈਕਸ ਐਵੇਂ ਹੀ ਇਹਦੇ ਵਿੱਚ ਪਹਿਲਾਂ ਬ੍ਰੈਡ ਦੇ ਚੂਰੇ ਦੇ ਵਿੱਚ ਡੁਬੋ ਲੈਣੇ ਆ ਤੇ ਕੋਟ ਕਰ ਲੈਣੇ ਆ। ਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਰੱਖੀ ਜਾਣੇ ਆ ਜੀ। ਤੇ ਬਿਲਕੁਲ ਥੋੜੀ ਅੱਗ ਤੇ ਪਹਿਲਾਂ ਤੁਸੀਂ ਬਾਵਾ ਕਰ ਲਿਓ ਪਰ ਇੰਨੀ ਬਾਹਲੀ ਅੱਗ ਨਾ ਕਰਿਓ ਕਿ ਮੱਚ ਹੀ ਜਾਣ ਕਿਉਂਕਿ ਆਪਾਂ ਇਹਦੇ ਵਿੱਚ ਕੁਝ ਬਾਹਲਾ ਨਹੀਂ ਪਾਏ। ਆਪਣੇ ਆਲੂ ਹੈ ਤੇ ਬ੍ਰੈਡ ਹੈ ਤੇ ਇਹਨਾਂ ਨੂੰ ਕਿੰਨਾ ਕੁ ਸੇਕ ਚਾਹੀਦਾ ਹੁੰਦਾ ਆਪਾਂ ਨੂੰ ਪਤਾ ਹੀ ਆ। ਤੇ ਆਲੂ ਵੀ ਆਪਣੇ ਬੋਇਲ ਕੀਤੇ ਹੋਏ ਆ। ਤੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਫਿਰ ਪਲਟ ਲਾਂਗੇ। ਤੇ ਜਿੰਨਾ ਚਿਰ ਡਾਰਕ ਬਰਾਊਨ ਨਹੀਂ ਹੁੰਦੇ ਉਹਨਾਂ ਚਿਰ ਆਪਾਂ ਇਹਨਾਂ ਨੂੰ ਤਲੀ ਜਾਣਾ ਹੈ। ਤੇ ਆਪਾਂ ਨੂੰ ਪਤਾ ਲੱਗ ਜਾਣਾ ਜਦੋਂ ਕ੍ਰਿਸਪੀ ਜਿਹੇ ਹੋ ਗਏ ਜਿਹੜੇ ਤੇ ਉਦੋਂ ਆਪਾਂ ਇਹਨਾਂ ਨੂੰ ਉਤਾਰ ਲੈਣਾ ਹੈ ਥੱਲੇ ਪਲੇਟ ਦੇ ਵਿੱਚ। ਜਿੰਨਾ ਚਿਰ ਡਾਰਕ ਬਰਾਊਨ ਨਹੀਂ ਹੁੰਦੇ ਉਹਨਾਂ ਚਿਰ ਆਪਾਂ ਇਹਨਾਂ ਨੂੰ ਤਲੀ ਜਾਣਾ ਹੈ। ਤੇ ਤੁਸੀਂ ਪਾਸੇ ਪਲਟਦੇ ਹੋਏ ਇਹਨਾਂ ਨੂੰ ਬਰਾਊਨ ਕਰ ਲੈਣਾ, ਡਾਰਕ ਬਰਾਊਨ। ਤੇ ਤੁਸੀਂ ਇਹਨੂੰ ਲਾਲ ਚਟਣੀ, ਹਰੀ ਚਟਣੀ ਕਿਸੇ ਨਾਲ ਵੀ ਖਾ ਸਕਦੇ ਆ। ਬਸ ਇੰਨੇ ਕੁ ਬਰਾਊਨ ਕਰਨੇ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ ਜੀ ਆਪਣੇ ਸਨੈਕਸ ਨੂੰ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਭੈਣ ਭਰਾਵਾਂ ਕੋਲੇ ਆਪਣੀ ਵੀਡੀਓ ਜਿਹੜੀ ਪਹੁੰਚ ਜੇ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਬੂਰ ਪਾ ਲਾਂਗੇ। ਆਪਾਂ ਹਮੇਸ਼ਾ ਹੀ ਤੁਹਾਡੇ ਨਾਲ ਉਹ ਰੈਸਪੀ ਸ਼ੇਅਰ ਕਰਦੇ ਹਾਂ ਜਿਹੜੀ ਆਪਾਂ ਖੁਦ ਬਣਾ ਕੇ ਪਹਿਲਾਂ ਦੇਖੀ ਹੁੰਦੀ ਆ। ਜਾਂ ਕੋਈ ਆਪਾਂ ਐਵੇਂ ਨਹੀਂ ਕੋਈ ਵੀ ਰੈਸਪੀ ਸ਼ੇਅਰ ਕਰਦੇ ਜਿਹੜੀ ਪਹਿਲਾਂ ਆਪਣੇ ਤੋਂ ਵੀ ਖਰਾਬ ਹੋ ਗਈ ਹੋਵੇ ਤਾਂ ਫਿਰ ਮੈਂ ਤੁਹਾਡਾ ਵੀ ਨੁਕਸਾਨ ਕਰਾਂ। ਐਵੇਂ ਦੀ ਕੋਈ ਗੱਲ ਨਹੀਂ ਹੁੰਦੀ। ਪਹਿਲਾਂ ਆਪਾਂ ਰੈਸਪੀ 2-3 ਵਾਰੀ ਟਰਾਈ ਕਰਕੇ ਦੇਖਦੇ ਹਾਂ, ਖਾ ਕੇ ਵੀ ਦੇਖਦੇ ਹਾਂ। ਤੇ ਉਦੋਂ ਬਾਅਦ ਹੀ ਆਪਾਂ ਜਿਹੜੀ ਆਪਣੀ ਰੈਸਪੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਤੁਸੀਂ ਭਰੋਸੇ ਨਾਲ ਰੈਸਪੀ ਹੈ ਜਿਹੜੀ ਉਹ ਬਣਾ ਸਕਦੇ ਆ।
ਤੇ ਦੂਜਾ ਬੂਰ ਵੀ ਆਪਾਂ ਇਸੇ ਤਰ੍ਹਾਂ ਹੀ ਡਾਰਕ ਬਰਾਊਨ ਹੋਣ ਤੱਕ ਫਰਾਈ ਕਰ ਲਾਂਗੇ। ਤੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ, ਆਪਾਂ ਨੂੰ ਸਪੋਰਟ ਕਰਦੇ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਪੂਰਾ ਜਿਹੜਾ ਕੱਢ ਲਿਆ ਹੈ। ਬਹੁਤ ਹੀ ਜ਼ਿਆਦਾ ਕ੍ਰਿਸਪੀ ਆਪਣੇ ਸਨੈਕਸ ਬਣ ਕੇ ਤਿਆਰ ਹੋਏ ਸੀਗੇ ਤੇ ਬਾਜ਼ਾਰ ਨਾਲੋਂ ਚੰਗਾ ਕਿ ਆਪਾਂ ਆਪਣੇ ਘਰ ਦੇ ਵਿੱਚ ਹੀ ਬਣਾ ਲਈਏ ਤੇ ਬਹੁਤ ਹੀ ਜ਼ਿਆਦਾ ਛੇਤੀ ਬਣ ਜਾਂਦੇ ਆ, ਕੋਈ ਬਾਹਲਾ ਮੱਥਾ ਵੀ ਨਹੀਂ ਵੱਜਦਾ ਇਹਦੇ ਨਾਲ। ਤੇ ਅੱਜ ਆਪਾਂ ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾਈ ਸੀ ਤੇ ਤਾਨੇ ਕਰਕੇ ਥੋੜੇ ਜਿਹੇ ਆਲੂ ਸੀ ਆਪਾਂ ਉਹ ਕੱਢ ਲਏ ਤੇ ਮੈਂ ਕਿਹਾ ਚਲ ਅੱਜ ਸਨੈਕਸ ਬਣਾਏ ਆ, ਤੁਹਾਡੇ ਨਾਲ ਵੀ ਆਪਾਂ ਰੈਸਪੀ ਹੈ ਜਿਹੜੀ ਉਹ ਸ਼ੇਅਰ ਕਰ ਲਈ ਆ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਸਨੈਕਸ ਬਣ ਕੇ ਆਪਣੇ ਤਿਆਰ ਹੋਏ ਆ। ਤੁਸੀਂ ਇਹਨੂੰ ਕਿਸੇ ਵੀ ਚਟਣੀ ਦੇ ਨਾਲ ਖਾ ਸਕਦੇ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਮਿਲਦੇ ਆ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਜੀ।